ਵਾਹਿਗੁਰੂ ਅਵਗੁਣ ਹਰੇ ਏਕ ਗੁਣ ਨਾਹੀ ਅੰਮ੍ਰਿਤ ਛਾੜ ਬਿਖੈ ਬਿਖ ਖਾਈ ਮਾਇਆ ਪਰਮ ਪੈ ਭੂਲੇ ਸੁਤ ਦਾਰੀਤ ਲਗਾਈ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹ ਮਿਲੰਤ ਜਮ ਤ੍ਰਾਸ ਮਿਟਾਈ ਇੱਕ ਅਰਦਾਸ ਪਾਠ ਕੀਰਤ ਕੀ ਗੁਰ ਰਾਮਦਾਸ ਰੱਖੋ ਸਰਣਾਈ ਗੁਰ ਰਾਮਦਾਸ ਰੱਖੋ ਸਰਣਾਈ ਮਲਾ ਮਹੱਲਾ ਚੌਥਾ ਜਿਨ ਕਹੀਐ ਬਸਿਓ ਮੇਰਾ ਸਤਿਗੁਰ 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 ਤੇ ਸੰਤ ਫਲੇ ਅਲ ਭਾਂਤ ਤੇ ਸੰਤ ਫਲੇ ਅਲ ਭਾਂਤ ਤਿਨ ਦੇਖੇ ਮੇਰਾ ਮਨ ਬਿਗਸੈ ਤਿਨ ਦੇਖੇ ਮੇਰਾ ਮਨ ਬਿਗਸੈ ਹਉ ਤਿਨ ਕੈ ਸਦ ਬਲ ਜਾਂਤ ਹਉ ਤਿਨ ਕੈ ਸਦ ਬਲ ਜਾ ਜਿਨ ਕਹੀਐ ਬਸਿਓ ਮੇਰਾ ਸਤਿਗੁਰ ਜਿਨ ਕਹੀਐ ਬਸਿਓ ਮੇਰਾ ਸਤਿਗੁਰ ਗਿਆਨੀ ਹਰ ਬੋਲੋ ਦਿਨ ਰਾਤ ਗਿਆਨੀ ਹਰ ਬੋਲੋ ਦਿਨ ਰਾਤ ਗਿਆਨੀ ਹਰ ਬੋਲੋ ਦਿਨ ਰਾਤ ਗਿਆਨੀ ਹਰ ਗਿਆਨੀ ਹਰ ਬੋਲੋ ਦਿਨ ਰਾਤ ਦਿਨ ਕੀ ਤ੍ਰਿਸ਼ਨਾ ਭੁੱਖ ਸਭ ਉਤਰੀ
जो गुरमत राम रस खात जो गुरमत राम रस खात जो गुरमत राम रस जिनका ही है बसो मेरा सतगुर हर के दास साध सखा जन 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 जिन मिलया लह जाए परांत जिन मिलया जल दुध भिन्न भिन्न काढ़ा छुण सोला जो जल दुध भिन्न भिन्न काढ़ा छुण सोला त्यों देही ते चुण काढ़े साधु हो मैं तात त्यों देही ते चुण काढ़े साधु हाँ मैं तात त्यों देही ते चुण काटे साधु हाँ मैं तात जिनका ही अरे बसे हो मेरा सतगुर जिनका प्रीत नाही हर हृदय जिनका जिनका प्रीत नाही हर हृदय जिनका प्रीत नाही हर हृदय ते कपटी नर नित कपट कमात ते कपटी नर नित कपट कमात तिनको क्या कोई देखवाले तिनको क्या कोई देखवाले कोई आप बीज आपे ही खात कोई आप बीज आपे ही खात कोई आप बीज आपे ही खात ही अरे बसे हो मेरा सतगुर वाहेगुरु ते संत भले भल भांत तिन देखे मेरा मन बेजे तिन देखे मेरा मन बेगसे हाँ तिन कै ज्यादा बल जात जिन कै हियर बसो मेरा सतगुर जिन कै हियर आ बसो मेरा सतगुर बसो मेरा सतगुर ते संत भले भल भांत हर का चैन सोई हर जन का हर का चैन सोई हर जन का हर का चैन
सोई हर जन का हर का चैन सोई हर जन का हर आपे जन में आप रखात आपे जन में आप रखात हर आपे जन में आप रखात आपे जन में आप रखात धन धन गुरु नानक समदर सी धन धन गुरु नानक समदर सी धन धन गुरु नानक समदर सी जिन निंदा उस तत तरी तरात धन धन गुरु नानक समदर सी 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 धन धन नानक समदर धन धन नानक धन धन गुरु नानक धन धन गुरु नानक धन धन गुरु नानक गुरु नानक धन धन गुरु नानक गुरु नानक गुरु नानक धन धन गुरु नानक समदर सी धन धन नानक समदर सी धन धन गुरु नानक जन निंदा उस तत तरी तरात जन निंदा उस तत तरी तरात जन निंदा उस तत तरी तरात जिन कही रे बसो मेरा सतगुरु जिन कही रे बसो मेरा सतगुरु सत भले भल भांत संत भले भल भांति तिन देखे मेरा मन बिगसे तिन देखे मेरा मन बिगसे मेरा मन बिगसे मेरा मन बिगसे तिन देखे मेरा मन बिगसे तिन देखे मेरा मन बिगसे तिन देखे मेरा मन बिगसे मन बिगसे मन बिगसे तिन देखे मेरा मन बिगसे तिन देखे मेरा मन बिगसे तिन देखे तिन देखे तिन देखे मेरा मन बिगसे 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 तिन देखे मेरा मन बिगसे तिन देखे मेरा मन बिगसे मेरा मन बिगसे मेरा मन बिगसे तिन देखे मेरा मन बिगसे तिन देखे मेरा मन बिगसे तिन देखे मेरा मन बिगसे हों तिके सदबल जान तिन देखे मेरा मन बिगसे तिन देखे मेरा मन बिगसे तिन देखे मेरा मन बिगसे तिन देखे देखे मेरा मन बिगसे हो तिन कह संत बल जान तिन देखे तिन देखे तिन देखे मेरा तिन देखे तिन देखे तिन देखे मेरा मन तिन देखे तिन देखे मेरा मन बिगसे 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 तिन देखे मेरा मन बिगसे तिन
देखे मेरा मन बिकसे दिन देखे मेरा मन बिकसे दिन देखे मेरा मन बिकसे दिन देखे मेरा मन बिकसे हो तिनका सद बल जात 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 जिनका हियरे बजे वो मेरा सतगुरु जिनका हियरे बजे वो जिनका ही रहे बजे ओ मेरा सतगुर ते संत भले फल भांद वाहे गुरु आप जी सरमत माई भाई वटभागे हो जो इस स्थान ते हाजरियां भर रहे हो धन गुरु रामदास साहब सच्चे पातशाह जी महाराज ने 30 रागां विच बाणी उचारी है ते गुरु रामदास महाराज जी ने संगीतमई ओ देन संसार नूं दित्ती है जिहड़ी गुरु रामदास जी तो पहलो नहीं सी साढ़े तो पहलो बच्चियां कीर्तन करके गईयां ने वाहिगुरु बड़ा सोहना राग पढ़िया सी उन्होंने ते मन चाही भी आपां वी राग द्वारा महाराज दे चरणां च हाजरी लवा लईए गुरु रामदास महाराज सच्चे पातशाह ने अमलार राग विच ए बख्शिश कीती प्यारिओ धन गुरु रामदास महाराज जी दा एक बचन आउंदा हम रोलते फिरते कोई बात ना पूछता इक वारी आपां गा लईए फिर बचन करदे हम रुलते फिरते कोई बात न पूछता सतगुर संग गिरे हम खापे होती मेरे सतगुरा सारे जपो प्यारे हो गज के साबित तुम हर जानो आपे हम रुलते फिरते कोई बात न पूछता गुर संग किरे हम आपे सतगुर संग किरे
होती मेरे सतगुरा, जो हमरी बिद होती मेरे सतगुरा, साबित तुम हर जानो आपे, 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 हम रुलते फिरते कोई बात न पूछता, कोई बात न पूछता, गुर सतगुर संग कीरे हम थापे, तन तन गुरु नानक जन केरा, गुरु नानक जन केरा, तन तन गुरु नानक जन केरा, तन गुरु नानक जन केरा, तन तन गुरु नानक जन केरा, तन गुरु नानक जन केरा, तन तन गुरु नानक जन केरा, गुरु नानक जन केरा, जित मिले चूके सब सोग संतापे, जित मिले चूके सब सोग संतापे, हम रुलते फिरते, हम रुलते फिरते, हम रुलते फिरते कोई बात न पूछता, कोई बात न पूछता, गुर सतगुर संग कीरे हम थापे, गुर सतगुर संग तन श्री गुरु अमरदास जी, तन श्री गुरु अमरदास जी, तन तन श्री गुरु रामदास जी, तन तन श्री गुरु रामदास जी, हम रुलते फिरते, हम रुलते फिरते, कोई बात न सतगुर संग कीरे हम थापे, गुर सतगुर संग कीरे हम थापे, तन तन गुरु नानक जन केरा, तन तन गुरु नानक जन केरा, आद गुरेन में जुगाद गुरेन में, आद गुरेन में आद गुरे नमे, जुगाद गुरे नमे, आद गुरे नमे, जुगाद गुरे नमे, सत गुरे नमे श्री गुरुदेव नमे, सत गुरे नमे श्री गुरुदेव नमे, धन धन गुरु नानक जन केरा, धन धन गुरु नानक जन केरा, भले ओ चिराग अंधेर में है, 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 सब कल उदरी एक नाम धर्म, सब कल उदरी एक नाम, प्रगट सगल हर पर में है,
सगल हर भवन में जन नानक गुर पार ब्रह्म जन नानक गुर पार जन नानक गुर पार ब्रह्म जन नानक गुर पार ब्रह्म तन तन गुरु नानक तन तन गुरु नानक धन गुरु नानक धन गुरु नानक धन गुरु नानक निरंकार रूप निरंकार रूप निरंकार रूप धन गुरु नानक धन गुरु नानक आमद गुरु नानक आमद गुरु नानक आमद गुरु नानक आमद आमद सतगुरु नानक प्रगटिया सतगुरु नानक मिट्टी धुंद जग चानण होआ मिट्टी धुंद गुरु नानक आमद नारायण स्वरूप नारायण स्वरूप नारायण निरंकार रूप ओ माना निरंजन निरंकार तन तन गुरु नानक जन के तन गुरु नानक जन के तन तन गुरु नानक गुरु नानक तन गुरु नानक तन गुरु नानक प्रभु दातो दातार परे ओ जाचक एक झरना मिले दान संतरे न मिले ये लग पाओ जल तरना ये लग पाओ जल तरना विनत करो अरदास करो अरदास विनत करो अरदास करो अरदास सुनो जे ठाकुर भावे सुनो जे ठाकुर देहो दर्श मन चाओ देहो दर्श मन चाओ भगत ए मन ठहरावे भगत ए मन भले ओ चिराग अंधेहार में भले ओ चिराग सब कल उदरी एक नाम धर्म एक नाम धर्म एक नाम धर्म वाहेगुरु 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 वाहेगुरु
नाम धर्म एक नाम धर्म एक नाम धर्म एक नाम धर्म वाहेगुरु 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 सब कल उदरी एक नाम धर्म प्रगट सगल हर पवन में जन नानक गुर पार ब्रह्म तन तन गुरु नानक जन केरा जित मिले चुके सब सोग संताप जित मिले हमरे मन चित हर आस नित हमरे मन चित हमरे मन चित हर आस नित हमरे मन चित जिन प्रीत लाई सो जानता जिन प्रीत लाई सो जानता हमरे मन चित हर बहुत प्यार हमरे मन चित बलहारी गुर अपने हो वाहेगुरु हाँ कुर्बानी गुर अपने हो कुर्बानी गुर अपने जिन बिछड़िया मेलिया मेरा सिरजनहारा जिन बिछड़िया मेलिया मेरा सिरजनहारा हम रुलते फिरते हम रुलते फिरते कोई बात ना पूछता कोई पापी शरण परे हर द्वार हम पापी शरण परे हर द्वार मेरे राम मेरे राम मेरे राम मेरे राम मेरे राम मेरे हम पापी शरण परे हर द्वार हम पापी शरण परे हर द्वार हम
ਜਾਪੀ ਸਰਨ ਪਰੇ ਹਰ ਦੁਆਰ ਮਤ ਨਿਰਗੁਣ ਹਮ ਮੇਲੇ ਮਤ ਨਿਰਗੁਣ ਹਮ ਮੇਲੇ ਕਬ ਆਪਣੀ ਕਿਰਪਾ ਧਾਰ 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 ਆਪਣੀ ਕਿਰਪਾ ਹਮ ਜ
जैसे अपराधी राखे गुर संगति उपदेश दियो हर नाम छड़ावे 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 तुम्हारे गुण राखे गुर संगति हम जैसे अपराधी वाहेगुरु कोई राखे हम जैसे अपराधी और कोई राखे जैसे हम सतगुर राख लिए छड़ाए जैसे हम सतगुर राख लिए छड़ाए तू गुरु पिता तू है गुरु माता गुरु पिता तू है गुरु माता तू गुरु पिता मेरा सखा सखाए जो हमारी बिद होती मेरे सतगुरा जो हमारी बिद होती मेरे सतगुरा साबित तुम्हारे जानो आपे हम रुलते फिरते ਬਾਦਸ਼ਾਹ ਨੇ ਬੜੀ ਕਿਰਪਾ ਕੀਤੀ
ਆਪੇ ਸੰਗਤ ਸਦ ਬਹਾਲੈ ਆਪੇ ਵਿਦਾ ਕਰਾਵੇ। ਸੰਗਤ ਨੂੰ ਸੱਦ ਕੇ ਆਪ ਬਹਾਉਂਦੇ ਨੇ, ਆਪ ਫਿਰ ਨਾਮ ਦੀਆਂ ਖੁਸ਼ੀਆਂ ਦੇ ਕੇ ਵਿਦਾ ਕਰਦੇ। ਗੁਰੂ ਘਰ ਚ ਇੱਕ ਮਰਿਆਦਾ ਪੁਰਾਤਨ ਸਮੇਂ ਤੋਂ ਸੀ, ਹੁਣ ਵੀ ਕਈ ਕਈ ਗੁਰਮੁਖ ਉਹ ਮਰਿਆਦਾ ਪਾਲਦੇ ਨੇ। ਉਹ ਇਹ ਸੀ ਕਿ ਸਤਿਗੁਰਾਂ ਦੇ ਕੋਲ ਜਦੋਂ ਆਉਂਦੇ ਸੀ, ਆਣ ਕੇ ਮੱਥਾ ਟੇਕ ਕੇ ਮਹਾਰਾਜ ਦੇ ਚਰਨਾਂ 'ਚ ਫਤਿਹ ਬੁਲਾ ਕੇ, ਫਤਿਹ ਤੋਂ ਪਹਿਲਾਂ ਸਤਿ ਕਰਤਾਰ ਦਾ ਬੋਲਾ ਸੀ, ਉਹ ਬੋਲ ਕੇ ਬਹਿ ਜਾਂਦੇ ਸੀ ਮਹਾਰਾਜ ਦੇ ਚਰਨਾਂ 'ਚ। ਜਦੋਂ ਜਾਣਾ ਹੁੰਦਾ ਸੀ ਫਿਰ ਮਹਾਰਾਜ ਕੋਲੋਂ ਆਗਿਆ ਲੈ ਕੇ ਜਾਂਦੇ ਸੀ, ਉਦਾਂ ਸੀ ਜਾਂਦੇ। ਗੁਰੂ ਸਾਹਿਬ ਨੂੰ ਸਤਿ ਕਰਤਾਰ ਕਹਿ ਕੇ ਜਾਂ ਦਸਵੇਂ ਪਾਤਸ਼ਾਹ ਵੇਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਇੱਦਾਂ ਹੀ ਆਉਂਦੇ ਸੀ ਅਤੇ ਇੱਦਾਂ ਹੀ ਜਾਂਦੇ ਸੀ। ਹੁਣ ਕਈ ਵਾਰੀ ਇੱਦਾਂ ਦਾ ਹਿਸਾਬ ਹੁੰਦਾ ਭਾਈ ਜਾਣ ਲੱਗਿਆਂ ਕਈ ਮੱਥਾ ਨਹੀਂ ਟੇਕਦੇ, ਜਾਣ ਲੱਗਿਆਂ ਵੀ ਮੱਥਾ ਟੇਕਣਾ ਚਾਹੀਦਾ। ਮੱਥਾ ਟੇਕਣ ਦੀ ਮਹਾਨਤਾ ਹੀ ਮਹਾਨਤਾ, ਜਦੋਂ ਮਰਜ਼ੀ ਟੇਕੋ, ਪਰ ਆਉਣਾ ਹੈ ਮੱਥਾ ਗੁਰੂ ਚਰਨਾਂ ਨਾਲ ਲਾਉਣਾ ਹੈ ਅਤੇ ਕਹਿਣਾ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਮੇਰੀ ਮੱਤ ਥੋੜ੍ਹੀ ਹੈ, ਤੁਸੀਂ ਇਸ ਖੋਪਰੀ ਵਿੱਚ ਆਪਣੀ ਮੱਤ ਭਰੋ। ਗੁਰੂ ਸਾਹਿਬ ਨੂੰ ਕਹਿਣ ਜਦੋਂ ਜਾਣਾ ਹੈ ਫਿਰ ਮੱਥਾ ਟੇਕਣਾ, ਸੱਚੇ ਪਾਤਸ਼ਾਹ ਤੁਸੀਂ ਜੋ ਉਪਦੇਸ਼ ਦਿੱਤਾ ਇਹ ਕਿਰਪਾ ਕਰਕੇ ਪ੍ਰਸ਼ਾਦ ਮੈਨੂੰ ਬਖਸ਼ੋ, ਮੇਰੇ ਦਿਮਾਗ 'ਚ ਟਿਕ ਜਾਵੇ, ਮੇਰੇ ਮਨ 'ਚ ਟਿਕ ਜਾਵੇ। ਆ ਜੁਗਾਦ ਤੋਂ ਭਾਵਨਾ ਹੈ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਮੱਥਾ ਟੇਕਿਆ, ਮੱਥੇ ਦੇ ਪੁੱਠੇ ਲੇਖ ਸਿੱਧੇ ਹੋ ਜਾਂਦੇ ਨੇ। ਉਹਦਾ ਭਾਵ ਕੀ ਹੈ, ਜਿਹੜੀ ਮੱਤ ਪੁੱਠੀ ਹੈ ਨਾ ਜੀ, ਉਹ ਮੱਤ ਸਿੱਧੀ ਹੋ ਜਾਂਦੀ ਹੈ, ਅਤੇ ਮੱਤ ਸਿੱਧੀ ਗੁਰੂ ਸਾਹਿਬ ਕਰ ਸਕਦੇ ਨੇ। ਮੱਤ ਸੁਮੱਤ ਤੇਰਾ ਵਸ ਸਵਾਮੀ, ਹਮ ਜੰਤ ਤੂੰ ਪੁਰਖ ਜਨਤੈਨੀ। ਆਹ ਵਾਜੇ ਸਾਡੇ ਅੱਗੇ ਪਏ ਆ ਨਾ, ਕਿਸੇ ਅੱਗੇ ਰੱਖ ਦਿਓ, ਜਿੱਦਾਂ ਦੀ ਆਵਾਜ਼ ਉਹ ਕੱਢੇਗਾ ਵਾਜੇ ਵਿੱਚੋਂ ਉਹ ਆਏਗੀ। ਤੁਸੀਂ ਨਿੱਕੇ ਜਿਹੇ ਨਿੱਕੇ ਜਿਹੇ ਨਿਆਣ ਨੂੰ ਇੱਧਰ ਇੱਧੇ ਵਾਜੇ 'ਤੇ ਬਿਠਾ ਦਿਓ, ਇਹਨੇ ਪੱਖਾ ਫੇਰੀ ਜਾਣਾ, ਇੱਦਾਂ ਇੱਦਾਂ ਕਰੀ ਜਾਣਾ, ਇੱਦਾਂ ਹੀ ਆਵਾਜ਼ ਆਈ ਜਾਣੀ, ਆਈ ਨਾ ਆਵਾਜ਼। ਜੇ ਕੋਈ ਚੰਗਾ ਸਿਆਣਾ ਵਜੰਤਰੀ ਵਜਾਏਗਾ ਤਾਂ ਇਹਦੇ ਵਿੱਚੋਂ ਆਨੰਦਮਈ ਆਵਾਜ਼ ਆਏਗੀ। ਇਹਦਾ ਮਤਲਬ ਹੈ ਵਾਜੇ ਦੇ ਆਪਣੇ ਵੱਸ ਦੀ ਕੋਈ ਗੱਲ ਨਹੀਂ, ਵਾਜਾ ਵਜਾਉਣ ਵਾਲੇ ਦੀ ਗੱਲ ਹੈ। ਹਾਂ, ਦੂਜਾ ਪੱਖ ਵੀ ਵਾਜਾ ਬਸੁਰਾ ਹੋਵੇ, ਦੂਜਾ ਤੀਜਾ ਹੋਵੇ, ਉਹ ਗੱਲ ਹੋਰ ਹੈ। ਨਹੀਂ, ਆਪਾਂ ਇੱਥੇ ਇੱਕ ਅੰਗੀ ਪ੍ਰਮਾਣ ਲੈਣਾ, ਅਸੀਂ ਹਾਂ ਵਾਜੇ, ਸਾਰੇ ਸਭ ਜਿੰਨੇ ਬੈਠੇ ਹਾਂ ਅਸੀਂ ਵਾਜੇ ਹਾਂ, ਅਤੇ ਵਜਾਉਣ ਵਾਲਾ ਸਾਡੇ ਅੰਦਰ ਬੈਠਾ। ਕਮਾਲ ਦੀ ਗੱਲ, ਇੱਥੇ ਤਾਂ ਬਾਹਰ ਬਹਿ ਕੇ ਵਜਾਈਦਾ, ਉਹ ਅੰਦਰ ਬੈਠਾ ਵਜਾਈ ਜਾਂਦਾ। ਹਮ ਤੇਰੇ ਜੰਤ ਤੂੰ ਵਜਾਵਨ ਹਾਰਾ, ਜੰਤ ਕਹਿੰਦੇ ਨੇ ਵਾਜੇ ਨੂੰ। ਇੱਥੇ ਮਹਾਰਾਜ ਨੇ ਐਸਾ ਲਫ਼ਜ਼ ਵਰਤਿਆ ਜੰਤ, ਜੰਤ ਇੱਕ ਕਿਸਮ ਦੇ ਵਾਜੇ ਨੂੰ ਨਹੀਂ ਕਿਹਾ, ਬੜਿਆਂ ਕਿਸਮਾਂ ਦੇ ਵਾਜੇ ਨੂੰ ਜੰਤ ਕਿਹਾ ਜਾ ਸਕਦਾ। ਇੰਸਟਰੂਮੈਂਟਸ, ਮਿਊਜ਼ੀਕਲ ਇੰਸਟਰੂਮੈਂਟ, ਸਾਂਝਾ ਲਫ਼ਜ਼ ਹੈ ਨਾ, ਭਾਵੇਂ ਵਾਇਲਨ ਵਾਸਤੇ ਵਰਤੋਂ, ਮੈਂ ਤਾਨਪੁਰੇ ਵਾਸਤੇ, ਦਿਲਰੁਬੇ ਵਾਸਤੇ, ਸੁਰੰਗੀ ਵਾਸਤੇ, ਰੋਦ ਵਾਸਤੇ, ਸੁਰ ਮੰਡਲ ਵਾਸਤੇ, ਜਿਹਨਾਂ ਸਾਜ਼ਾਂ ਵਾਸਤੇ ਵਰਤੋ, ਵਾਜੇ ਵਾਸਤੇ, ਜੋੜੀ ਵਾਸਤੇ, ਆ ਪਿੱਛੇ ਜਿਹੜੀਆਂ ਟੱਲੀਆਂ ਵੱਜਦੀਆਂ ਇਹਨਾਂ ਵਾਸਤੇ, ਸਭ ਵਾਸਤੇ, ਖੜਤਾਲਾਂ, ਚਮਟਾ, ਢੋਲਕੀ, ਮਿਊਜ਼ੀਕਲ ਇੰਸਟਰੂਮੈਂਟਸ ਹੈ।
ਹੈ ਸਾਰੇ ਵਾਜੇ ਨੇ ਪਰ ਵੱਖਰੀ ਵੱਖਰੀ ਕਿਸਮ ਹੈ। ਅਸੀਂ ਵੀ ਸਾਰੇ ਵਾਜੇ ਹਾਂ ਪਰ ਸਾਡਾ ਥੋੜ੍ਹਾ ਥੋੜ੍ਹਾ ਫਰਕ ਹੈ ਸਾਰਿਆਂ ਦਾ, ਇੱਕੋ ਜਿਹੇ ਨਹੀਂ, ਸਾਰਿਆਂ 'ਚੋਂ ਇੱਕੋ ਜਿਹੀ ਆਵਾਜ਼ ਨਹੀਂ ਆਉਂਦੀ। ਪਰ ਇੱਕ ਗੱਲ ਜੇ ਜਿਹੜੇ ਵਾਜੇ 'ਚੋਂ ਉਹ ਆਵਾਜ਼ ਕੱਢਦਾ ਹੈ ਨਾ, ਕਮਾਲ ਦੀ ਗੱਲ ਹੈ। ਸਾਰੀ ਆਵਾਜ਼ਾਂ ਦੀ ਬਣਤਰ ਵੱਖਰੀ ਵੱਖਰੀ ਹੈ ਵਾਹਿਗੁਰੂ, ਪਰ ਕਮਾਲ ਦੀ ਗੱਲ ਹੈ ਅੰਦਰ ਸਾਰੇ ਵਾਜਿਆਂ ਦੇ ਆਵਾਜ਼ ਇੱਕ ਹੈ। ਆਪਾਂ ਰੋਜ਼ ਪੜ੍ਹਦੇ ਹਾਂ, ਪੜ੍ਹਿਓ ਸਾਰੇ, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜਹਿ ਨਾਦ। ਉਹ ਨਾਦ ਸਾਡੇ ਸਾਰਿਆਂ ਦੇ ਅੰਦਰ ਹੈ, ਅਤੇ ਉਹ ਨਾਦ ਦੀ ਇੱਕੋ ਹੀ ਕਿਸਮ ਹੈ, ਉਹਦੀਆਂ ਦੋ ਕਿਸਮਾਂ ਨਹੀਂ। ਉਹ ਨਾਦ ਓਅੰਕਾਰ ਬ੍ਰਹਮਾ ਉਤਪਤ, ਓਅੰਕਾਰ ਕੀਆ ਜਿਨ ਚਿੱਤ, ਓਅੰਕਾਰ ਸੈਲ ਯੁਗ ਭਏ, ਓਅੰਕਾਰ ਵੇਦ ਨਿਰਮੈ। ਓਅੰਕਾਰ ਦੀ ਧੁਨ ਸਭ ਦੇ ਵਿੱਚ, ਕਿਸੇ ਨੂੰ ਕਿਸੇ ਤਰ੍ਹਾਂ ਸੁਣਾਈ ਦੇਵੇਗੀ, ਕਿਸੇ ਨੂੰ ਕਿਸੇ ਤਰ੍ਹਾਂ ਸੁਣਾਈ ਦੇਵੇਗੀ, ਕੋਈ ਸਾਰੀ ਉਮਰ ਬੋਲਾ ਹੀ ਲੰਘ ਜਾਂਦਾ, ਬੋਲੇ ਰਹਿ ਜਾਂਦੇ ਹਾਂ ਅਸੀਂ। ਮੈਨੂੰ ਕਿਮਾ ਕਰਿਓ, ਬਾਹਰ ਦਾ ਬੋਲਾਪਣ ਦੂਰ ਕਰਨ ਵਾਸਤੇ ਮੈਡੀਕਲ ਸਾਇੰਸ ਨੇ ਟੂਟੀਆਂ ਜਿਹੀਆਂ ਦਿੱਤੀਆਂ, ਉਹ ਜਿਹਨੂੰ ਹੀਅਰਿੰਗ ਮਸ਼ੀਨ ਕਹਿੰਦੇ ਆ। ਪਰ ਅੰਦਰ ਦੀ ਹੀਅਰਿੰਗ ਮਸ਼ੀਨ ਸਿਰਫ ਗੁਰੂ ਨਾਨਕ ਸਾਹਿਬ ਕੋਲ ਆ, ਹੋਰ ਕਿਸੇ ਕੋਲ ਨਹੀਂ। ਆਪੇ ਵੈਦ ਆਪ ਨਾਰਾਇਣ, ਅੰਦਰ ਦੀ ਹੀਅਰਿੰਗ ਪਾਵਰ ਜਿਹੀ ਹੈ ਨਾ ਜੀ, ਇਹਦੀ ਮਸ਼ੀਨ ਗੁਰੂ ਨਾਨਕ ਸਾਹਿਬ ਕੋਲ ਹੈ, ਅਤੇ ਇਹਦੀ ਮਸ਼ੀਨ ਫਿੱਟ ਕਰਨ ਵਾਸਤੇ, ਜਿੱਦਾਂ ਤੁਸੀਂ ਘਰ 'ਚ ਮਸ਼ੀਨ ਫਿੱਟ ਕਰਨੀ ਹੋਵੇ, ਤੁਹਾਨੂੰ ਨਾਲ ਸਾਰਾ ਉਹਦਾ ਵੇਰਵਾ ਦਿੱਤਾ ਜਾਂਦਾ ਨਾ, ਵੀ ਤੁਸੀਂ ਕਿੱਦਾਂ ਫਿੱਟ ਕਰਨੀ ਹੈ, ਤੁਸੀਂ ਕਿੱਦਾਂ ਚਲਾਉਣੀ ਹੈ, ਇਹ ਮਸ਼ੀਨ ਜਿਹੜੀ ਆ ਇਹਦੀ ਸੰਭਾਲ ਕਿੱਦਾਂ ਕਰਨੀ ਹੈ। ਗੁਰੂ ਨਾਨਕ ਸਾਹਿਬ ਨੇ ਇਹ ਮਸ਼ੀਨ ਦਿੱਤੀ ਹੈ ਅਤੇ ਨਾਲ ਦੱਸਿਆ ਵੀ ਹੈ, ਇਹ ਮਸ਼ੀਨ ਚੱਲਦੀ ਕਿੱਦਾਂ ਰਹਿ ਸਕਦੀ ਹੈ। ਇਹ ਮਸ਼ੀਨ ਚੱਲਦੀ ਉਦੋਂ ਰਹਿ ਸਕਦੀ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਇਹ ਤਰੀਕਾ ਹੈ ਇਹ ਮਸ਼ੀਨ ਚਲਾਉਣ ਦਾ। ਮੈਨੂੰ ਖਿਮਾ ਕਰਿਓ, ਦੁਨੀਆਂ 'ਚ ਬੜੇ ਨੇ, ਕੋਈ ਕਹਿੰਦਾ ਮੇਰੇ ਕੋਲ ਆ ਜਾਓ ਮੈਂ ਤੁਹਾਨੂੰ ਤੂਰੇ ਸੁਣਾ ਦਿੰਦਾ ਅਨਹਦ ਤੂਰੇ, ਕੋਈ ਕਹਿੰਦਾ ਮੈਂ ਤੁਹਾਨੂੰ ਅਨਹਦ ਵਾਜੇ ਸੁਣਾ ਦਿੰਦਾ, ਕੋਈ ਕਹਿੰਦਾ ਮੈਂ ਤੁਹਾਨੂੰ ਜੀ ਦਸਮ ਦੁਆਰ ਪਹੁੰਚਾ ਦਿੰਦਾ। ਜਿਹੜਾ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਤੇ ਕਿਸੇ ਦਸਮ ਦੁਆਰ 'ਚ ਕਿਸੇ ਹੋਰ ਦੀ ਸਹਾਇਤਾ ਨਾਲ ਜਾਣਾ ਚਾਹੁੰਦਾ, ਮੈਨੂੰ ਨਹੀਂ ਪਤਾ ਵੀ ਦਸਮ ਦੁਆਰ ਜਾਵੇ ਕਿ ਜਾਂ ਜਿਹੜੇ ਦੁਆਰੇ ਹੈਗੇ ਨੇ ਇਹਨਾਂ 'ਚ ਵੀ ਨਾ ਰਹੇ। ਜਿਹੜਾ ਸਿੱਖ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਓਟ ਆਸਰਾ ਲੈਣ ਦੀ ਬਜਾਏ ਕਿਸੇ ਹੋਰ ਕੋਲ ਜਾ ਕੇ ਅਨਹਦ ਤੂਰਿਆਂ ਦੀ ਭਾਲ ਕਰਦਾ, ਉਹ ਫਿਰ ਤੂੰ ਦੂਜੇ ਆਹ ਜਿਹੜੇ ਬਾਹਰ ਵਾਲੇ ਆ ਨਾ ਇਹ ਰਹਿ ਜਾਂਦੇ ਆ, ਉਹ ਪਤਾ ਕੀ ਹੁੰਦਾ, ਤੁਸੀਂ ਕਰ ਲਿਓ ਤਜਰਬਾ, ਭਾਵੇਂ ਘਰ ਜਾ ਕੇ ਮੂੰਹ ਬੰਦ ਕਰ ਲਓ, ਕੰਨਾਂ 'ਚ ਉਂਗਲੀਆਂ ਲੈ ਲਓ, ਸਾਹ ਰੋਕ ਲਓ, ਵੈਸੇ ਤਾਂ ਸਾਹ ਜ਼ਿਆਦਾ ਨਾ ਰੋਕਿਓ, ਨਾ ਹੋਏ ਵੀ ਫਤਿਹ ਹੀ ਹੋ ਜਾਏ ਕੰਮ, ਸਾਹ ਰੋਕਿਓ, ਮਿੰਟ ਦੋ ਮਿੰਟ ਬਾਅਦ ਚਾਰ ਪੰਜ ਮਿੰਟ ਬਾਅਦ ਅੰਦਰੋਂ ਘੂੰ ਘੂੰ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਣੀ ਹੈ। ਇੱਥੇ ਜੇ ਫਸੇ ਲੋਕ, ਗੁਰਮਤ ਨੇ ਇਹਨਾਂ ਨਾਲ ਸਾਡਾ ਕੋਈ ਵਾਹ ਨਹੀਂ ਪਾਇਆ, ਸਾਨੂੰ ਇਹਨਾਂ ਦੀ ਲੋੜ ਹੀ ਨਹੀਂ। ਗੁਰਮਤ ਦਾ ਅਨਹਦ ਵਾਜਾ ਏ ਜਦੋਂ ਅੰਦਰ ਨਾਮ ਦੀ ਰੋ ਚੱਲਦੀ ਹੈ, ਤੇ ਇਹ ਚੱਲਦੀ ਕਿੱਦਾਂ ਜੀ, ਗੁਰਪ੍ਰਸਾਦ ਲਾਗੇ ਨਾਮ ਸਵਾਦ, ਗੁਰੂ ਦੀ ਕਿਰਪਾ ਨਾਲ ਅੰਦਰ ਨਾਮ ਸਵਾਦ ਲੱਗਦਾ, ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਿਹਰ ਕਰਨ, ਪਹਿਲੋਂ ਆਪ ਕਿਰਪਾ ਕਰਕੇ ਹਿਰਦੇ 'ਚ ਮਿਹਰ ਵਰਤਾਉਂਦੇ ਨੇ, ਫਿਰ ਸਿੱਖ ਕੋਲੋਂ ਆਗਿਆ ਮਨਾਉਂਦੇ ਨੇ। ਇੱਥੇ ਚਤੁਰਾਈਆਂ ਨਹੀਂ ਜੇ, ਇੱਥੇ ਭਾਈ ਜੋਗਾ ਸਿੰਘ ਵਰਗੇ ਜਿਹੜੇ ਵਿੱਚੇ ਲਾਵਾਂ ਛੱਡ ਕੇ ਆ ਗਏ ਸੀ,
ਅਖੀਰ ਫਿਰ ਬਖਸ਼ਾਉਣਾ ਪਿਆ। ਇੱਥੇ ਚਤੁਰਾਈਆਂ ਕੋਈ ਨਹੀਂ, ਇੱਥੇ ਤਾਂ ਨਿਮਰਤਾ ਕੰਮ ਆਉਂਦੀ ਹੈ, ਉਹ ਵੀ ਸੱਚੀ ਨਿਮਰਤਾ, ਇਹੋ ਜਿਹੀ ਨਹੀਂ ਵੀ ਅਪਰਾਧੀ ਨੂੰ ਦੂਣਾ ਨਿਵੇ ਜਵੰਤਾ ਮਿਰਗਾ ਹੈ। ਤੇ ਨਿਮਰਤਾ ਜਿਹੜੀ ਉਹ ਸੇਵਾ ਨਾਲ ਆਉਂਦੀ ਹੈ, ਸੇਵਾ ਨਾਲ। ਸੇਵਾ ਦੋ ਪ੍ਰਕਾਰ ਦੀ ਹੈ, ਇੱਕ ਬਾਹਰੀ ਸੇਵਾ ਮਹਾਰਾਜ ਦੇ ਸਰਗੁਣ ਸਰੂਪ ਦੀ, ਇੱਕ ਅੰਦਰੂਨੀ ਸੇਵਾ ਮਹਾਰਾਜ ਦੇ ਨਿਰਗੁਣ ਸਰੂਪ ਦੀ। ਮਹਾਰਾਜ ਨਿਰਗੁਣ ਸਰੂਪ ਦੀ ਸੇਵਾ ਹੈ, ਜਦੋਂ ਗੁਰੂ ਨਾਨਕ ਸਾਹਿਬ ਕਿਰਪਾ ਕਰਨ ਕੋਈ ਟਿਕ ਕੇ ਜਪੇ ਵਾਹਿਗੁਰੂ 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 ਵਾਹਿਗੁਰੂ, ਇਹ ਨਿਰਗੁਣ ਸਰੂਪ ਦੀ ਸੇਵਾ ਹੋ ਜਾਂਦੀ। ਨਾਮ ਹਮਾਰਾ ਗੁਰ ਕੀ ਸੇਵ, ਗੁਰਬਾਣੀ ਕੀ। ਤੇ ਬਾਹਰੀ ਸੇਵਾ ਹੈ, ਜਦੋਂ ਅਸੀਂ ਸਾਧ ਸੰਗਤ ਦੀ ਸੇਵਾ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੀ ਸੇਵਾ ਕਰਦੇ ਹਾਂ। ਤੇ ਗੁਰੂ ਪਿਆਰਿਓ, ਬਾਹਰੀ ਤੇ ਅੰਦਰਲੀ ਦੋਨਾਂ ਸੇਵਾ ਦੀ ਜ਼ਰੂਰਤ ਹੈ, ਤਾਂ ਅੰਦਰ ਨਿਮਰਤਾ ਟਿਕਦੀ ਹੈ। ਨਹੀਂ ਤੇ ਕਈ ਵਾਰੀ ਇਹ ਵੀ ਹੁੰਦਾ ਵੀ ਹਾਂ ਮੈਂ ਜੋੜੇ ਝਾੜ ਰਿਹਾ, ਕੋਈ ਦੇਖਦਾ ਕਿ ਨਹੀਂ, ਮੈਨੂੰ ਦੇਖਦਾ ਕੋਈ, ਪੰਜ ਸੱਤ ਬੰਦੇ ਦੇਖਣ ਤਾਂ ਸਹੀ, ਮੈਂ ਬੈਠਾ ਕੀਰਤਨ ਕਰ ਰਿਹਾ, ਕੋਈ ਪੰਜ ਸੱਤ ਦਸ ਬੰਦੇ ਵਾਹ ਵਾਹ ਤੇ ਕਰਨ, ਇਹ ਸੇਵਾ ਨਹੀਂ ਜੀ ਥਾਂ ਪੈਂਦੀ। ਮਹਾਰਾਜ ਕਹਿੰਦੇ ਆ ਹੋਮਾ ਵਿੱਚ ਗਾਵਾਂ ਬਿਰਥਾ ਜਾਏ, ਮੈਂ ਆਪਣੀ ਗੱਲ ਕਰਦਾ ਤੁਹਾਡੀ ਨਹੀਂ ਕਿਸੇ ਦੀ, ਹੋਮਾ ਵਿੱਚ ਗਾਈਏ ਤਾਂ ਸਮਾਂ ਪੂਰਾ ਹੋ ਜਾਂਦਾ, ਸੰਗਤ ਆਨੰਦ ਲੈ ਜਾਂਦੀ, ਲਿਫਾਫੇ ਵੀ ਮਿਲ ਜਾਂਦੇ, ਸਾਰਾ ਕੁਛ ਹੋ ਜਾਂਦਾ, ਪਰ ਅੰਦਰ ਦੀ ਤਰੱਕੀ ਨਹੀਂ ਜੇ ਹੁੰਦੀ। ਅੰਦਰ ਦੀ ਤਰੱਕੀ ਤਾਂ ਹੁੰਦੀ ਜੇ ਗੁਰੂ ਸਾਹਿਬ ਕਿਰਪਾ ਕਰਨ। ਭਾਈ ਮਰਦਾਨਾ ਜੀ ਨੇ, ਸਮਾਂ ਥੋੜ੍ਹਾ ਜਿਹਾ ਵੱਧ ਲੱਗ ਰਿਹਾ ਅਤੇ ਤੁਸੀਂ ਆਰਾਮ ਨਾਲ ਬੈਠੇ ਹੋ ਪਿਆਰ ਨਾਲ, ਵੈਸੇ ਸਾਨੂੰ ਜਾਣ ਦੀ ਛੇਤੀ ਹੈ, ਪਰ ਕੋਈ ਗੱਲ ਨਹੀਂ, ਤੁਹਾਡੇ ਪਿਆਰ 'ਚ ਜਿੰਨਾ ਸਮਾਂ ਮਾਰੇ ਲਵਾਉਣ। ਗੁਰੂ ਨਾਨਕ ਸਾਹਿਬ ਨੂੰ ਭਾਈ ਮਰਦਾਨਾ ਜੀ ਨੇ ਇੱਕ ਵਾਰੀ ਪੁੱਛਿਆ, ਕਹਿੰਦੇ ਮਹਾਰਾਜ ਤੁਸੀਂ ਕਹਿੰਦੇ ਹੋ ਵੀ ਸ਼ਬਦ ਨਾਲ ਮੁਕਤੀ ਹੈ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਸ਼ਬਦ ਗੁਰੂ ਭਵ ਸਾਗਰ ਤਰੀਆ ਇਹ ਤੂੰ ਤੇ ਕੋ ਜਾਣ, ਸ਼ਬਦ ਨਾਲ ਮੁਕਤੀ ਹੈ। ਉਹ ਸ਼ਬਦ ਕਿਹੜਾ ਹੈ ਜਿਹੜਾ ਅਸੀਂ ਗਾਉਂਦੇ ਹਾਂ ਕਿ ਕੋਈ ਹੋਰ ਸ਼ਬਦ ਹੈ? ਗੁਰੂ ਨਾਨਕ ਸਾਹਿਬ ਦੇ ਨਾਲ ਮਰਦਾਨਾ ਜੀ ਕੀਰਤਨ ਕਰਦੇ ਸੀ ਨਾ, ਰਬਾਬ ਵੀ ਵਜਾਉਂਦੇ ਸੀ ਨਾਲ, ਗਾਉਂਦੇ ਵੀ ਸੀ, ਮਹਾਰਾਜ ਦੀ ਬਾਣੀ ਗਾਉਂਦੇ ਵੀ ਸੀ, ਰਬਾਬ ਬੜੀ ਸੋਹਣੀ ਵਜਾਉਂਦੇ ਸੀ। ਭਲਾ ਰਬਾਬ ਵਜਾਇਆ ਦਾ ਮਜਲਸ ਮਰਦਾਨਾ ਮੀਰਾਸੀ, ਭਾਈ ਗੁਰਦਾਸ ਜੀ ਨੇ ਕਿਹਾ। ਗੁਰੂ ਨਾਨਕ ਸਾਹਿਬ ਨੂੰ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਬੇਨਤੀ ਕਰਦੇ ਨੇ ਵੀ ਮਹਾਰਾਜ ਤੁਸੀਂ ਕਹਿੰਦੇ ਸ਼ਬਦ ਨਾਲ ਮੁਕਤ ਹੈ, ਤੇ ਉਹ ਸ਼ਬਦ ਕਿਹੜਾ ਹੈ? ਅੱਜ ਸਾਨੂੰ ਵੀ ਭੁਲੇਖੇ ਪਾਏ ਜਾਂਦੇ ਆ, ਉਹ ਫਲਾਣੇ ਬਾਬੇ ਕੋਲੋਂ ਜਾ ਕੇ, ਫਲਾਣੇ ਬਾਬੇ ਕੋਲ ਜਾ ਕੇ ਸ਼ਬਦ ਲੈ ਲਓ ਜੀ, ਆ ਜਿਹੜੇ ਬਾਬਾ ਜੀ 5878 ਸ਼ਬਦ ਸਾਂਭ ਕੇ ਬੈਠੇ ਆ, ਇੱਧਰ ਨਹੀਂ ਆਉਣਾ। ਗੁਰੂ ਕੇ ਪਿਆਰਿਓ, ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਕਿਹੜਾ ਸ਼ਬਦ ਹੈ ਜਿਹਦੇ ਨਾਲ ਮੁਕਤੀ ਹੁੰਦੀ ਹੈ? ਮਹਾਰਾਜ ਕਹਿੰਦੇ ਮਰਦਾਨਿਆ ਇਹ ਜੇ ਸ਼ਬਦ ਗੁਰੂ ਕਹਿਤਾ ਹੈ, ਇਹ ਜਨਮ ਸਾਖੀ ਦੇ ਬਚਨ ਆਪ ਜੀ ਨੂੰ ਬੇਨਤੀ ਕਰ ਰਿਹਾ, ਇਹ ਜੇ ਸ਼ਬਦ ਗੁਰੂ ਕਹਿਤਾ ਹੈ ਸਾਈ ਮੁਕਤ ਹੈ। ਅੱਜ ਦੀ ਬੋਲੀ ਵਿੱਚ ਇਹਦਾ ਭਾਵ ਹੈ ਕਿ ਇਹ ਜਿਹੜੇ ਸ਼ਬਦ ਸਤਿਗੁਰੂ ਨੇ ਉਚਾਰੇ ਨੇ, ਜਿਹੜੇ ਸ਼ਬਦ ਸਤਿਗੁਰੂ ਉਚਾਰੇ ਨੇ, ਇਹ ਸ਼ਬਦ ਹੀ ਮੁਕਤੀ ਦੇ ਦਾਤਾ ਨੇ। ਮਹਾਰਾਜ ਨੇ ਕਿਹਾ ਜਿਹੜਾ ਸੁਰਤ ਟਿਕਾ ਕੇ ਕੀਰਤਨ ਕਰੇ, ਸੁਰਤ ਟਿਕਾ ਕੇ ਕੀਰਤਨ ਸੁਣੇ, ਇਹ ਸਾਈ ਕੀਰਤ, ਅਗਲਾ ਬਚਨ ਮਹਾਰਾਜ ਕਿਹਾ ਸਾਈ ਕੀਰਤ ਮੁਕਤ ਹੈ। ਇਸੇ ਬਚਨ ਨੂੰ ਗੁਰੂ ਸਾਹਿਬ ਨੇ ਆਪ ਗੁਰਬਾਣੀ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਬਾਹਰੀ ਸੇਵਾ ਅੰਦਰਲੀ ਸੇਵਾ, ਪਰ ਮਿਲਦੀ ਭਾਗਾਂ ਵਾਲੇ ਨੂੰ ਜੇ ਮੁਕਤ, ਪੜਿਓ ਸਾਰੇ, ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ।
ਬੜੀ ਖੁਸ਼ੀ ਹੋਈ ਜਦੋਂ ਆਏ ਹਾਂ ਤੇ ਭਾਈ ਸਾਹਿਬ ਜੀ ਨੇ ਸਾਰਾ ਬਿਰਤਾਂਤ ਦੱਸਿਆ ਕਿ ਜਿਵੇਂ ਇਸ ਗੁਰੂ ਘਰ ਵਿੱਚ ਸੇਵਾ ਦੀ ਕਿੰਨੀ ਲੋੜ ਸੀ। ਇਹ ਗੁਰਪ੍ਰਸਾਦ ਪ੍ਰਚਾਰ ਵਿੰਗਾਰੇ ਗੁਰੂ ਪਿਆਰੇ ਅਤੇ ਹੋਰ ਸਾਰੀਆਂ ਸੰਗਤਾਂ ਸਿੰਘ ਸਭਾਵਾਂ ਤੁਸੀਂ ਸਾਰੇ ਰਲ ਮਿਲ ਕੇ ਇੱਥੇ ਸੇਵਾ ਕੀਤੀ ਹੈ। ਮਹਾਰਾਜ ਨੇ ਤੁਹਾਡੇ ਤੋਂ ਕੋਈ ਕਰਾਈ, ਮੈਨੂੰ ਕਹਿ ਰਹੇ ਸੀ ਸਫੇਦੀ ਇੱਥੇ ਕਲੀ ਹੋਈ, ਕੰਧਾਂ ਜਿਹੜੀਆਂ ਸੀ ਉਹਨਾਂ ਉਹ ਕਾਲੀਆਂ ਹੋਈਆਂ ਹੋਈਆਂ ਸੀ। ਧੰਨ ਗੁਰੂ ਨਾਨਕ ਸਾਹਿਬ ਤੋਂ ਡਰ ਕੇ ਕਹਿੰਦਾ ਉਸੇ ਵੇਲੇ ਮਨ 'ਚ ਆਇਆ ਗੁਰੂ ਸਾਹਿਬ ਕਿਰਪਾ ਕਰਨ ਜੇ ਬਾਹਰ ਰਹੀਆਂ ਆਪਣੀਆਂ ਕੰਧਾਂ ਨੂੰ, ਜੇ ਬਾਹਰ ਲੀਆਂ ਆਪਣੀਆਂ ਕੰਧਾਂ ਨੂੰ ਮਹਾਰਾਜ ਸਫੇਦੀ ਪਾ ਲੈਂਦੇ ਨੇ ਨਾ, ਉਹ ਤੇ ਜਿਹੜਾ ਆਹ ਮੰਦਰ ਸਾਰੇ ਸਾਨੂੰ ਸਾਰਿਆਂ ਨੂੰ ਦਿੱਤਾ ਇਹਦੀਆਂ ਕੰਧਾਂ ਵੀ ਅੰਦਰੋਂ ਬੜੀਆਂ ਕਾਲੀਆਂ ਨੇ। ਧੰਨ ਗੁਰੂ ਨਾਨਕ ਸਾਹਿਬ ਕਿਤੇ ਸ਼ਬਦ ਦੀ ਸਫੇਦੀ ਫੇਰ ਕੇ ਇਹਨਾਂ ਨੂੰ ਚਿੱਟਿਆਂ ਕਰ ਦਿਓ। ਸਤਸੰਗ ਜੀ, ਗੁਰੂ ਘਰ 'ਚ ਜਿਹੜਾ ਪਿਆਰ ਨਾਲ ਨਿਮਰਤਾ ਨਾਲ ਜੋੜੇ ਝਾੜਦਾ ਹੈ, ਜਿਹੜਾ ਗੁਰੂ ਘਰ ਵਿੱਚ ਪਿਆਰ ਨਾਲ ਫਰਸ਼ ਧੋਣ ਦੀ ਜਾਂ ਸਾਫ਼ ਕਰਨ ਦੀ ਸੇਵਾ ਕਰਦਾ ਹੈ, ਜਿਹੜਾ ਗੁਰੂ ਘਰ ਵਿੱਚ ਸਫੈਦੀ ਆਦਿਕ ਜਾਂ ਦੂਜੀਆਂ ਤੀਜੀਆਂ ਸੇਵਾਵਾਂ ਕਰਦਾ ਹੈ, ਜੇ ਉਹ ਨਿਮਰਤਾ ਨਾਲ ਸੇਵਾ ਕਰਦਾ ਹੈ ਨਾ, ਤੇ ਸਾਧ ਸੰਗਤ ਜੀ ਇੱਕ ਦਿਨ ਉਹਦੇ ਅੰਦਰ ਸਿਮਰਨ ਚੱਲ ਪੈਂਦਾ, ਉਹਦਾ ਨਹੀਂ ਜੇ ਚੱਲਦਾ। ਮੈਨੂੰ ਮਾ ਕਰਿਓ, ਉਦਾਂ ਨਹੀਂ ਜੇ ਚੱਲਦਾ। ਜਿੰਨਾ ਮਰਜ਼ੀ ਅਸੀਂ ਉੱਚੀ ਉੱਚੀ ਵਾਹਿਗੁਰੂ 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 ਕਰ ਲਈਏ, ਜੇ ਅੰਦਰ ਨਿਮਰਤਾ ਨਹੀਂ ਨਾ, ਤੇ ਮਹਾਰਾਜ ਕਹਿੰਦੇ ਹਉਮੈ ਨਾਮੈ ਨਾਲ ਵਿਰੋਧ ਹੈ, ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਵਸੈ ਕਿਠਾਏ। ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮੈਂ ਬਿਰਥਾ ਜਾਏ। ਮਹਾਰਾਜ ਗੁਰੂ ਨਾਨਕ ਸਾਹਿਬ ਕੋਲੋਂ ਮੰਗਿਆ ਕਰੀਏ, ਮਹਾਰਾਜੇ ਸਾਈ ਸਾਈ ਕੀਰਤ ਜਿਹੜੀ ਮੁਕਤ ਸਾਨੂੰ ਦਿੱਤੀ ਤੁਸੀਂ, ਕਿਰਪਾ ਕਰੋ। ਅਸੀਂ ਅੰਦਰੋਂ ਗਾਉਣ ਲੱਗ ਪਈਏ, ਅੰਦਰੋਂ ਤੇ ਇੱਕ ਪੰਕਤੀ ਵੀ ਗਾ ਲਈ ਨਾ, ਅੰਦਰ ਵਸ ਗਈ ਤੇ ਜੀਵਨ ਧੰਨ ਹੋ ਜਾਂਦਾ। ਸਤਸੰਗ ਜੀ, ਕਿਨਕਾ ਇੱਕ ਜਿਸ ਜੀਵ ਵਸਾਵੈ ਤਾਂ ਕਿ ਮਹਿਮਾ ਗਨੀ ਨਾ ਆਵੇ। ਗੁਰੂ ਪਿਆਰਿਓ, ਇੱਥੇ ਦੀਵਾਨ ਲੱਗਣੇ ਆਰੰਭ ਹੋ ਗਏ ਨੇ, ਸਮਝੋ ਵੱਡੀ ਇਨੈਗੋਰੇਸ਼ਨ ਹੋਈ ਹੈ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਜਿਨ੍ਹਾਂ 'ਤੇ ਦਇਆ ਕੀਤੀ ਉਹਨਾਂ ਨੂੰ ਸੇਵਾ 'ਚ ਲਾਇਆ। ਜਾ ਕੇ ਮਸਤਕ ਭਾਗ ਸੇ ਸੇਵਾ ਲਾਇਆ, ਤਿਸ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਅਤੇ ਪਿਆਰਿਓ ਬੇਨਤੀ ਹੈ ਭਾਈ ਮਹਾਰਾਜ ਸੱਚੇ ਪਾਤਸ਼ਾਹ ਨੂੰ ਹਮੇਸ਼ਾ ਇਹ ਬੇਨਤੀਆਂ ਕਰਦੇ ਰਹਿਣ, ਮਹਾਰਾਜ ਸੇਵਾ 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 ਸਦਾ ਸਾਨੂੰ ਮਿਲੀ ਰਹੇ, ਤਾਂ ਕਿ ਸਾਡੇ ਅੰਦਰ ਸਿਮਰਨ ਵਸੇ, ਤਾਂ ਸਾਡੇ ਅੰਦਰ ਨਾਮ ਵਸੇ। ਅਸੀਂ ਗਰੀਬ ਨਵਾਜ ਤੁਹਾਡੇ ਬਚਨਾਂ ਨੂੰ ਜਿੰਨਾ ਵੀ ਵੱਧ ਤੋਂ ਵੱਧ ਕਮਾ ਸਕੀਏ ਤੁਹਾਡੀ ਕਿਰਪਾ ਹੋਵੇ। ਗੁਰੂ ਪਿਆਰਿਓ, ਸਾਰਾ ਕੁਝ ਸਭ ਕੁਝ ਹੁੰਦਿਆਂ ਹੋਇਆਂ ਵੀ ਸਤਿਗੁਰੂ ਨੇ ਸਾਨੂੰ ਇੱਕ ਜਾਚ ਸਿਖਾਈ ਹੈ, ਆਪ ਸਭ ਕੁਝ ਹੁੰਦਿਆਂ ਹੋਇਆਂ ਇਹ ਆਖਿਆ ਮੈਂ ਨਿਰਗੁਣ ਆਰੇ ਕੋ ਗੁਣ ਨਾਹੀਂ ਆਪੇ ਤਰਸ ਪਇਓ। ਗੁਰੂ ਸਾਹਿਬ ਕੋਲੋਂ ਦਾਤ ਮੰਗਣੀ ਹੈ ਕਿ ਇਹ ਕਿਰਪਾ ਸਾਡੇ 'ਤੇ ਵੀ ਹੋਵੇ। ਆਓ ਜੀ, ਹੁਣ ਬੇਨਤੀ ਹੈ ਭਾਈ ਇੱਕ ਸ਼ਬਦ 5 ਮਿੰਟ ਦਾ ਹੋਰ ਪੜ੍ਹ ਲਈਏ। ਤੁਹਾਨੂੰ ਕਾਲੀ ਤਾਂ ਨਹੀਂ ਜਾਣਦੀ ਕਿਸੇ ਨੂੰ? ਹਾਂਜੀ ਭਾਈ ਸਾਹਿਬ ਜੀ, ਸਰਵਚਨ ਇੱਦਾਂ ਦੀ ਸੰਗਤ ਦੇ ਪ੍ਰਬੰਧ ਕਿਤੇ ਕਿਤੇ ਮਿਲਦੇ ਆ। ਵਾਹਿਗੁਰੂ, ਧੰਨ ਗੁਰੂ ਨਾਨਕ। ਇਹ ਸ਼ਬਦ ਮਹਾਰਾਜ ਦਾ ਪੜ੍ਹੀਏ, ਕਹੋ ਨਾਨਕ ਸਤਿਗੁਰ ਬਲਹਾਰੀ ਜਿਨ ਇਹ ਥਾਂ ਸੁਹਾਇਆ। ਥਾਂ ਪਹਿਲੋਂ ਵੀ ਸੋਹਣਾ ਸੀ, ਗੁਰੂ ਦਾ ਦਰਬਾਰ ਸੀ, ਪਰ ਹੁਣ ਰੌਣਕਾਂ ਲੱਗਣੀਆਂ ਆਰੰਭ ਹੋ ਗਈਆਂ। ਅੱਗੇ ਗੁਪਤ ਰੌਣਕਾਂ ਲੱਗਦੀਆਂ ਹੋਣਗੀਆਂ, ਹੁਣ ਪ੍ਰਗਟ ਰੌਣਕਾਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ। ਤੂੰ ਆਪੇ ਗੁਪਤਾ ਆਪੇ ਪ੍ਰਗਟ ਆਪੇ ਸਭ ਰੰਗ ਮਾਣ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਤੇ ਆਓ ਪਿਆਰਿਓ,
ਕਹੋ ਨਾਨਕ ਸਤਿਗੁਰ ਬਿਹਾਰੀ ਜਿਨ ਇਹ ਥਾਨ ਸੁਹਾਇਆ। ਇਹ ਸ਼ਬਦ ਪੜ੍ਹਨ ਤੋਂ ਬਾਅਦ ਫਿਰ ਆਪਾਂ ਆਨੰਦ ਸਾਹਿਬ ਜੀ ਦਾ ਗਾਇਨ ਕਰਕੇ ਅਤੇ ਆਪ ਜੀ ਪਾਸੋਂ ਖਿਮਾ ਮੰਗਾਂਗੇ ਅਤੇ ਆਪ ਜੀ ਸਾਨੂੰ ਫਿਰ ਛੁੱਟੀਆਂ ਦੇ ਦੇਣੀਆਂ, ਕਿਉਂਕਿ ਰਾਤੋ ਰਾਤ ਪਹੁੰਚਣਾ ਹੈ ਪੰਜਾਬ ਅਤੇ ਕੱਲ੍ਹ ਨੂੰ ਤੁਹਾਡੀ ਸੀਸ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਰਾਗ ਦਰਬਾਰ ਵਿੱਚ ਵੀ ਰਾਤੀ ਹਾਜ਼ਰੀ ਹੈ ਮੰਜੀ ਸਾਹਿਬ, ਅਤੇ ਪਰਸੋਂ ਦੁਪਹਿਰ ਤੋਂ ਬਾਅਦ 3:20 ਤੋਂ 4:20 ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅੰਦਰ ਦਰਬਾਰ ਸਾਹਿਬ ਵੀ ਹਾਜ਼ਰੀ ਹੈ। ਅਤੇ ਇਸ ਕਰਕੇ ਇਹ ਜਾਣ ਦਾ ਹੀ ਸੰਕਲਪ ਹੈ ਵੀ ਆਪਾਂ ਚਲੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਂ, ਉਹੀ ਸਾਨੂੰ ਕਿਸੇ ਨੂੰ ਵੀ ਜਾਂ ਹਰ ਇੱਕ ਨੂੰ ਕਹਿ ਲਓ ਸਮਾਂ ਉਹੀ ਮਿਲਦਾ ਜਿਹੜਾ ਸਮਾਂ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਦਿੰਦੇ ਆ ਜੀ। ਆਓ ਜੀ, ਹੁਣੇ ਹੀ ਬਾਪੂ ਦਾ ਸ਼ਬਦ ਸਦਾ ਹੀ ਹੈ, ਫਾਰਮੈਲਿਟੀਆਂ ਕਈ ਵਾਰੀ ਕਰਨੀਆਂ ਪੈਂਦੀਆਂ। ਬਾਪੂ ਦਾ ਸ਼ੁਕਰ ਸਦਾ ਹੈ ਜੀ, ਅਸੀਂ ਕਰ ਨਹੀਂ ਸਕਦੇ। ਮੈਂ ਆਪਣੇ ਵੱਲ ਝਾਤੀ ਮਾਰਾਂ ਅਤੇ ਕਈ ਜਨਮ ਵੀ ਲੱਗ ਜਾਣ ਇਸ ਸਟੇਜ 'ਤੇ ਬਹਿਣ ਲਈ ਯੋਗ ਨਹੀਂ ਹੋ ਸਕਦੇ ਅਸੀਂ, ਪਰ ਮਨ ਬਿਠਾਉਂਦੇ ਨੇ, ਮਰਜ਼ੀ ਉਹਨਾਂ ਦੀ ਹੈ ਜੀ। ਚਿੱਤਾ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏ ਦਾ, ਆ ਹਰਜਸ ਵਾਲੇ ਲਾਈਵ ਕਰ ਰਹੇ ਨਾ, ਆ ਭਾਈ ਅਵਤਾਰ ਸਿੰਘ ਜੀ, ਇਹਨਾਂ ਦਾ ਵੀ ਰਾਗੀਆਂ ਨਾਲ ਬੜਾ ਪਿਆਰ ਹੈ। ਇਹ ਸਮੇਂ ਸਮੇਂ ਸਿਰ 'ਤੇ ਰਾਗੀ ਜਥੇ ਕਰਕੇ ਦਿੰਦੇ ਰਹਿੰਦੇ ਨੇ, ਅੱਜ ਆਏ ਨਹੀਂ ਇੱਥੇ। ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਕੈਮਰਾ ਚੱਲਦਾ ਪਿਆ। ਹੁਣ ਇਹ ਜੀ, ਇਹ ਦੇਖੋ ਜੀ, ਇਹਦਾ ਜੇ ਪਿੱਛੋਂ ਕਰੰਟ ਖਤਮ ਹੋ ਗਿਆ ਨਾ ਜੀ, ਜੇ ਇਹਦੀ ਬੈਟਰੀ ਮੁੱਕ ਗਈ ਜਾਂ ਘੁੰਮਣ ਵਾਲੇ ਨੇ ਉੱਧਰ ਨੂੰ ਘੁਮਾਇਆ ਤਾਂ ਸਾਡੀ ਫੋਟੋ ਵੀ ਨਹੀਂ ਆਉਣੀ, ਜੇ ਉਹਨੇ ਤਾਂ ਨੂੰ ਕਰਤਾ ਛਾਤੀ ਆਉਣੀ ਹੈ। ਅਤੇ ਇਹ ਕੈਮਰਾ ਚਲਾਉਣ ਵਾਲੇ ਨੇ ਥੱਕ ਵੀ ਜਾਣਾ, ਹਾਂਜੀ ਇਹਦੇ 'ਚ ਕਈ ਕੁਛ ਹੋ ਜਾਣਾ, ਪਰ ਜਿਹੜਾ ਕੈਮਰਾ ਧੰਨ ਗੁਰੂ ਨਾਨਕ ਸਾਹਿਬ ਦਾ ਚੱਲਦਾ ਜੇ ਨਾ, ਉਹਦੀ ਬੈਟਰੀ ਕਦੀ ਡੈਡ ਨਹੀਂ ਜਾਂਦੀ, ਉਹ ਚੱਲਦਾ ਵੀ ਅੰਦਰੇ ਜੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਲੈ ਕੇ ਤੱਕੜੀ ਤੋਲਣ ਲਾਗਾ ਘੱਟ ਹੀ ਮਹਿ ਵਣਜਾਰਾ, ਅੰਦਰੇ ਅੰਦਰ ਤੇ ਘੱਟ ਹੀ ਮਹਿ ਵਣਜਾਰਾ ਜਿਹੜਾ ਬੈਠਾ, ਜੇ ਉਹਨੂੰ ਕਹੀਏ ਤੇ ਫਿਰ ਜੋ ਕਿਰਪਾ ਕਰਦੇ ਨਾ ਤੇ ਤੋਲ ਘੜਾ ਨਹੀਂ ਜੇ, ਨਾਨਕ ਪੂਰਾ ਜੇ ਕਰੇ ਘਟੇ ਨਾ ਹੀ ਤੋਲ, ਫਿਰ ਤੋਲ ਘਟਦਾ ਨਹੀਂ ਜੇ, ਫਿਰ ਅੰਦਰੋਂ ਤੇਰਾ ਤੇਰਾ ਹੁੰਦਾ ਜੇ, ਫਿਰ ਅੰਦਰੋਂ ਗੁਰੂ ਸਾਹਿਬ ਜੀ ਦੀ ਕਿਰਪਾ ਹੁੰਦੀ ਹੈ। ਆਓ ਜੀ, ਕਹੋ ਨਾਨਕ ਸਤਿਗੁਰ ਬਲਹਾਰੀ ਜਿਨ ਇਹ ਥਾਨ ਸੁਹਾਇਆ, ਕਹੋ ਨਾਨਕ ਸਤਿਗੁਰ ਬਲਹਾਰੀ ਜਿਨ ਇਹ ਥਾਨ ਸੁਹਾਇਆ, ਜਪੋ ਪਿਆਰਿਓ। ਆਪ ਸੁਆਮੀ ਆਪੇ ਖਾ, ਆਪ ਪਿਤਾ ਆਪ ਮਾਇਆ, ਆਪ ਸੁਆਮੀ ਆਪੇ ਰੱਖਾ, ਆਪ ਪਿਤਾ ਆਪ ਮਾਇਆ। ਕਹੋ ਨਾਨਕ ਸਤਿਗੁਰ ਬਲਹਾਰੀ ਜਿਨ ਇਹ ਥਾਨ ਸੁਹਾਇਆ, ਗੋਬਿੰਦ ਗੁਰੂ ਕਾ ਚਰਨਾ ਗਹਿਰੇ, ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ, ਨਾਮ ਜਪਤ ਸੁਖ ਪਾਇਆ,
मन इच्छे से ही फल पाए, मन इच्छे से ही फल पाए, मन इच्छे से फल पाए, करते आप साया गोविंद गुरु का। अब चरण नगर गोविंद गुरु का, नगर गोविंद गुरु का। अब चल नगर गोविंद गुरु का, नाम जपत सुख पाया राम। अब चल नगर आप बसाया सर्व सुख पाया, बसाया सर्व सुख पाया, पुत भाई सिख बिगासे, पुत भाई सिख बिगासे, गुण गावे पूर्ण परमेश्वर, गुण गावे पूर्ण परमेश्वर, गुण गावे प्रभ आप स्वामी आपे रखा, प्रभ आप स्वामी आपे रखा, आप पिता आप माया, गुरु नानक, गुरु नानक, दाने गुरु नानक, आप पिता आप माया, आप पिता आप माया, कहो नानक सतगुरु बलहारी, कहो नानक सतगुरु बलहारी, जिन एथान सुहाया, कहो नानक सतगुरु बलहारी, जिन के थान सुहाया, जिन के थान सुहाया, जिन के थान सुहाया। वाहिगुरु, सतगुरु जी दा कोटान कोट शुकर। सारिया संगतां जो इत्थे गुरु चरणा विच बैठ के जां मीडिया राही हाजरी भर रही हैं, समूह संगतां दे चरणा ते नम्रता सहित सीस नवा के कोटान को शुकर। गुरप्रसाद प्रचार विंग दे सारे गुरमुख प्यारे वीर भैणा जिन्हां ने यह सारा प्रबंध किया, और होर समूह संगत दे वीर भैणा और इत्थों दी गुरुद्वारा प्रबंधक कमेटी, ये रल मिल के गुरसिखा ने बनाई है, सब का धन्यवाद। गुरु साहब कृपा करन, ये ना ही बड़ा सोहना है गुरप्रसाद प्रचार विंग। वैसे विंग लफज तो अंग्रेजी का है, ये आ गया नाल पंजाबी च। गुरु साहब कृपा करन, गुरु साहब प्रसाद रखन, कृपा रखन, प्रचार कराउंदे रहन, ते कोई व्यंग ना पैण देण। व्यंग समझदे हो ना की हुंदा? वल व्यंग पैणा जिहनूं कहिंदे आ, कोई व्यंग ना पै। ते दूजा व्यंग, खंभ लगे रहन, उड उड के सेवा करना, ये उड उड के सेवा करना, चा नाल सेवा करना। गुरु साहब इहनां ते कृपा रखन। पुल्लां चुक्कां दी खिमा भाई साहब साढ़े अजीज वीर भाई एकजोत सिंह जी इत्थे भावें नहीं, उन्हां दी हाजरी हो सकी,
ਔਰ ਉਹਨਾਂ ਨੇ ਇਸ ਪ੍ਰੋਗਰਾਮ ਵਾਸਤੇ ਬੜਾ ਉੱਦਮ ਕੀਤਾ, ਫੋਨ ਕਰ ਕਰਕੇ ਆਉਂਦਿਆਂ ਵੀ ਫੋਨ ਕਰ ਕਰਕੇ ਇੱਥੇ ਹਾਜ਼ਰੀ ਦਾ ਸਮਾਂ ਬਣਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਓ ਜੀ ਅਨੰਦ ਸਾਹਿਬ ਜੀ ਦੇ ਗਾਇਨ ਵਿੱਚ ਸਾਰੇ ਜੁੜੀਏ, ਉਪਰੰਤ ਦਾਸਾਂ ਨੂੰ ਆਗਿਆ ਬਖਸ਼ ਦੇਣੀ ਅਤੇ ਆਪ ਜੀ ਨੇ ਰਹਿੰਦੇ ਸਮਾਗਮ ਵਿੱਚ ਹਾਜ਼ਰੀਆਂ ਭਰਨੀਆਂ। ਰਾਮ ਕਲੀ ਮਹੱਲਾ ਤੀਜਾ ਆਨੰਦ ਕੋ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇ ਸਤਿਗੁਰ ਦਾ ਵਾਇਆ ਸੈ ਚੇਤੀ ਮਨ ਮਤੀਆਂ ਮਾਤਾ ਰਾਗ ਰਤਨ ਪਰਵਾਰ ਵਰੀਆਂ ਸ਼ਬਦ ਗਾਵਣ ਆਇਆ ਤਕਾਵੋ ਹਾਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਅੰਦਰ ਹੋਆ ਸਤਿਗੁਰੂ ਮੈਂ ਪਾਇਆ ਸਭਨਾ ਗਲਾ ਸਮਰੱਥ ਸੁਆਮੀ ਸੁਖ ਮਨੋ ਵਿਸਾਰੇ ਕਹਿ ਮਨ ਵਸਿਆ ਵਾਜੇ ਸ਼ਬਦ ਕਨੇਰੇ ਸਤ ਨਾਮ ਮੇਰਾ ਆਧਾਰ ਸਤ ਨਾਮ ਆਧਾਰ ਸਭ ਗਵਾਇਆ ਹਰ ਸ਼ਾਂਤ ਸੁਖ ਮਨ ਆਇ ਵਸਿਆ ਹਮੇਸ਼ਾ ਸਭ ਗਵਾਇਆ ਸਦਾ ਕੁਰਬਾਨ ਕਹਿ ਨਾਨਕ ਸਤੋ ਸ਼ਬਦ ਧਰੋ ਪਿਆਰ ਅਚਾ ਨਾਮ ਮੇਰਾ ਆਧਾਰ ਵਾਜੇ ਪੰਜ ਸ਼ਬਦ ਕਰ ਸਵਾਗੇ ਕਰ ਸਵਾਗੇ ਸ਼ਬਦ ਵਾਜੇ ਕਰਾਜਿਤ ਕਰ ਤਾਰੀਆਂ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਠ ਤੁਮਾਰਿਆ ਕਰਮ ਪਾਇਆ ਤੂੰ ਜਿਤ ਕੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੁਖ ਹੋਆ ਜਿਤ ਘਰ ਅਨਹਦ ਵਾਜੇ ਸਗਲ ਸੰਤ ਸਜਨ ਹੈ ਸਰਸੇ ਪੂਰੇ ਗੁਰ ਤੇ ਬਾਣੀ ਸੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਹਰ ਪੂਰੇ ਬਿਨਵਾ ਚਰਨ ਲਾਗੇ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਵਾਜੇ ਅਨਹਦ ਤੂਰੇ ਵਾਜੇ ਅਨਹਦ ਤੂਰੇ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਇਸ ਰਾਤ ਗੁਰਦਾਈ ਦਾ ਕੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚਾ ਧਰਮ ਹਦੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।